आपका ये वीडियो मैं YouTube पे डालेगा। YouTube पे डालेगा? हाँ। ਪਾਠੀ ਸਿੰਘ ਬੋਲਦਾ ਕੰਨੀ ਪਾਣੀ ਪੈਂਦੀ ਸੁਖ ਪਾਲ ਅੱਖਾਂ ਖੋਲਦਾ ਗਲਾ ਥੋੜ੍ਹਾ ਬੈਠਿਆ ਪਿਆ ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ ਠੀਕ ਠਾਕ ਚੜ੍ਹਦੀ ਕਲਾ ਹਾਂ ਦਿਨ ਚੜ੍ਹ ਗਿਆ ਜੀ ਦਿਨ ਦੇ ਵੱਜ ਗਈ 8 ਕੰਪਨੀ ਵਾਲੇ ਆ ਗਏ ਆ ਅਤੇ ਹੁਣ ਗੱਲ ਗੁੱਲ ਕੀਤੀ ਆਪਾਂ ਲੋਡਿੰਗ ਬਾਰੇ ਪੇਪਰ ਉੱਪਰ ਬਣ ਗਏ ਅਤੇ ਫਿਰ ਹੋਊਗੀ ਲੋਡਿੰਗ ਕਹਿੰਦੇ ਕੁਛ ਖਾਣਾ ਪੀਣਾ ਤਾਂ ਕੰਪਨੀ 'ਚ ਜਾ ਹੁਣ ਦੇਖਦੇ ਹਾਂ ਕੁਛ ਖਾਂਦੇ ਪੀਂਦੇ ਹਾਂ ਟਾਈਮ ਲੱਗੂਗਾ ਹਜੇ ਤਾਂ ਲੋਡਿੰਗ ਨੂੰ ਤਾਂ ਇਹਨਾਂ ਨੇ ਪੇਪਰ ਬਣਨੇ ਆ ਪਹਿਲਾਂ ਇੱਥੋਂ ਮੈਂ ਬਣਾਉਣੇ ਜਿੱਥੇ ਖੜ੍ਹਾ ਵਾਂ ਨਾ ਮੈਂ ਉਤਰ ਕੇ ਦਿਖਾਉਂਦਾ ਤੁਹਾਨੂੰ ਬਾਅਦ 'ਚੋਂ ਹਜੇ ਤਾਂ ਮੈਂ ਗੱਡੀ ਦੇ ਵਿੱਚ ਹੀ ਬੈਠਾ ਅਤੇ ਹਜੇ ਇਹਦੇ ਪੇਪਰ ਵਗੈਰਾ ਬਣ ਗਏ ਹੁਣ ਠੀਕ ਹੈ ਜੀ ਅਤੇ ਇਹਨਾਂ ਨੇ ਫਿਰ ਮੈਨੂੰ ਇੱਥੋਂ ਪੇਪਰ ਦੇ ਦੇਣੇ ਆ ਸਾਰੇ ਅਤੇ ਉਹ ਫਿਰ ਮੈਂ ਲੈ ਕੇ ਇੱਥੋਂ ਹੈ ਨਾ ਉਹ ਨਾਲ ਹੀ ਹੈਗਾ ਇੱਕ ਹੋਰ ਜਗ੍ਹਾ ਜੀ ਇਹਨਾਂ ਦੀ ਸਾਈਡ 'ਤੇ ਕਾਫੀ ਵੱਡੀ ਕੰਪਨੀ ਆ ਉੱਥੋਂ ਜਾ ਕੇ ਮੈਂ ਲੋਡ ਕਰਵਾਉਣਾ ਉਹ ਲੋਡ ਕਰਵਾ ਕੇ ਹਾਂਜੀ ਹੁਣ ਆਵਾਜ਼ ਮਾਰੀ ਜਾਂਦੇ ਆ ਦੇਖੀਏ ਕੀ ਕਹਿੰਦੇ ਆ ਹੈ ਨਾ ਉੱਤਰ ਗਈ ਗੱਡੀ 'ਚ ਬੂਟ ਬਾਟ ਪਾਈਏ ਪੱਗਾਂ ਪਾ ਬੰਨ ਲਈ ਆ ਦੇਖ ਸਕਦੇ ਤੁਸੀਂ ਸੋਹਣੇ ਲੱਗਦੇ ਆ ਪੱਗ ਦੱਸ ਦਿਓ ਮੇਰੀ ਕਮੈਂਟਾਂ ਦੇ ਵਿੱਚ ਵੀ ਕੈਂਟ ਆ ਕਿ ਐਵੇਂ ਆ ਹਾਂਜੀ ਗੱਡੀ ਅੱਗੇ ਕਰਨ ਨੂੰ ਕਹਿ ਰਹੇ ਆ ਗੱਡੀ ਕਹਿੰਦੇ ਉੱਥੇ ਲੈ ਜਾਓ ਆਪਾਂ ਥੋੜ੍ਹਾ ਪਿੱਛੇ ਖੜ੍ਹੇ ਹਾਂ ਉਹ ਜਿਹੜਾ ਡਸਟਬਿਨ ਜਿਹਾ ਪਿਆ ਨਾ ਅੱਗੇ ਵਾਲਾ ਇਹਦੇ ਅੱਗੇ ਮਾਸਕ ਚੱਕ ਲਈਏ ਮਾਸਕ ਚੱਕ ਲਈਏ ਹਾਂਜੀ ਆਪਾਂ ਫਿਰ ਰਹੇ ਹਾਂ ਜੀ ਤੁਹਾਨੂੰ ਦਿਖਾ ਦਈਏ ਪਹਿਲਾਂ ਮਾਸਕ ਲਾ ਲਈਏ ਥੋੜ੍ਹਾ ਜਿਹਾ ਇੱਕ ਮਿੰਟ ਇੱਦਾਂ ਪਾਓ ਓਕੇ ਹੋ ਗਿਆ ਓਕੇ ਸਹੀ ਆ ਠੀਕ ਆ ਅਤੇ ਹਾਂਜੀ ਆ ਖੜੀ ਆਪਣੀ ਗੱਡੀ ਇਹ ਹੈਗੇ ਆ ਸਾਰੇ ਵੇਅਰ ਹਾਊਸ ਠੀਕ ਹੈ ਜੀ ਯਾਨੀ ਕਿ ਇੱਥੋਂ ਮੈਂ ਤੁਹਾਨੂੰ ਮੂਹਰੋਂ ਦਿਖਾ ਦਿੰਦਾ ਨਾਲੇ ਗੱਡੀ 'ਤੇ ਇੱਕ ਆਪਾਂ ਲੋਗੋ ਜਿਹਾ ਜਾਣੀ ਕਿ ਨਾਮ ਹੀ ਹੈ ਵੈਸੇ ਤਾਂ ਮੇਰਾ ਪਰ ਲਿਖਵਾ ਤਾ ਆਪਾਂ ਯੂਟਿਊਬ 'ਤੇ ਜਿਹੜਾ ਕਿ ਯੂਟਿਊਬ 'ਤੇ ਮੇਰਾ ਲਿਖਿਆ ਹੋਇਆ ਸੇਮ ਆਪਾਂ ਗੱਡੀ 'ਤੇ ਲਿਖਵਾ ਤਾ ਤੁਹਾਨੂੰ ਦਿਖਾ ਦਈਏ ਦੱਸਿਓ ਫਿਰ ਕਿੱਦਾਂ ਲੱਗਦਾ ਘੈਂਟ ਲੱਗਦਾ ਵਧੀਆ ਲਿਖਵਾ ਤਾ ਆਪਾਂ ਯੂਟਿਊਬ ਪ੍ਰਭਦੀਪ ਸੰਧੂ ਠੀਕ ਹੈ ਜੀ ਇਹੀ ਆਪਣਾ ਯੂਟਿਊਬ 'ਤੇ ਲਿਖਿਆ ਸੇਮ ਹੈ ਨਾ ਇਹੀ ਆਪਾਂ ਇੱਥੇ ਲਿਖਾ ਤਾ ਉੱਪਰ ਮਾਲਵਾ ਲਿਖਿਆ ਉਹਦੇ ਪਹਿਲਾਂ ਤਾਂ ਲਿਖਿਆ ਹੋਇਆ ਕੰਪਨੀ ਦਾ ਨੇਮ ਇੱਧਰ ਵੀ ਮਾਲਵਾ ਲਿਖਿਆ ਠੀਕ ਹੈ ਜੀ ਅਤੇ ਆ ਰਿਹਾ ਆਪਣਾ ਕੰਟੇਨਰ ਇਹ ਹੈ ਉਹਦੇ ਰੇਂਜ ਖੜੀ ਰੇਂਜ ਆਦੇ ਆ ਬੰਦੇ ਆ ਇਹਨੇ ਲੋਡ ਕਰਨਾ ਲੋਡ ਇੱਥੇ ਹੀ ਹੋਣਾ ਕਹਿੰਦੇ ਇੱਥੇ ਲੋਡ ਕਰਨਾ ਠੀਕ ਹੈ ਜੀ ਚਲੋ ਕਰਾਉਂਦੇ ਲੋਡ ਪਹਿਲਾਂ ਕੁਛ ਨਾ ਕੁਛ ਖਾ ਪੀ ਲਈਏ ਮਿਲਦੇ ਹਾਂ ਇਹਨਾਂ ਕੋਲ ਮਿਲੀ ਹਾਂਜੀ ਬਾਬਿਓ ਗੱਲਬਾਤ ਹੋ ਗਈ ਹੈ ਜੀ ਗੇਟ ਵਗੈਰਾ ਖੁੱਲ੍ਹ ਗਿਆ ਇਹਨਾਂ ਦਾ
ठीक है जी, लोडिंग कर गया स्टार्ट, बस चंद मिनटों की वेट होर तो लोडिंग स्टार्ट हो जानी है। आप शायद मैं एक्सैप्ट करता भी जल्दी निकल सकते इतों, ठीक है जी। मौसम देखो तो बड़ा घेंट बनया करता, तो इधर सूरज इधर हैगा मौसम, ठीक है जी। तो मिठी मिठी जी ठंडा मेरे वाला जो कैमरा घुमा के दिखावे थोनू, कोई इधर तो ना इधर किसी पास कोई नहीं दिस रहा, ठीक है जी। इधर धुप वजती फिर इधर झाक नहीं आता, उधर ही ठीक है। तो गड्डी स्क्रीनशॉट पहला ले लेने, चली गई भज गई, वैसे इन्नी भी ठंड है नहीं, थोड़ी थोड़ी लगती है कितने कितने काम जहा छिड़ा। वाहेगुरु, ठीक है जी। तो हूँ मैं की कहता जी थानू, मैं कोई ना कोई कमेंट भरा था कि पढ़ के तो रिप्लाई कर देंगे, ठीक है। पहले मैं कमेंट देख ला, हाँ जी आप करते हैं जी शुरू क्वेश्चन के तहत आंसर, ठीक है जी। जे कमेंट किए जमें पहला आप क्वेश्चन आ गया, ठीक है जी। तो पर ये मैं इतने गल होर निकी जी कह देना चाहना भी आप बाली लंबी नहीं करनी वीडियो, ठीक है। जिन्हें एक होने आप थोड़े बहुत कवर अप करने तो इदा आप करके देखते हैं, जे वी लगा तो अगली बार आप थोड़ा व्डा कर लेंगे ज्यादा करा, ठीक है जी। तो शुरू करते हैं, ये तो ये वीर है जी मनजोत सिंह, ठीक है। मनजोत सिंह ने पूछा वा जी वीर दुबई ट्रक लाइन चो आना वा, ठीक है जी। तो कोई आसान जहा तरीका दसो, ठीक है जी। आसान जहा तरीका जी इदा वा भी मैं एक वीडियो पाई सी पहला, तो चैक करो मेरे पेज तो, ठीक है जी। वो वीडियो आप लसेंस बारे पाई है भी आप आसानी ना कि लसेंस बना सकते, ठीक है जी। हाँ जी दूजा कमेंट है जी साहबीर सिंह बई का, ये कहें जी भाजी प्लीज़ डेली ब्लॉग कराया करो, है ना। तो भाजी कोशिश जरूर कोशिश जारी आ भी डेली ब्लॉग कराया करिए, ठीक है। पर हजे बन नहीं रही गल, कोई चक्कर नहीं होगी, हौली हौली कहते रंग लियागी कोशिश अभी गल, ठीक है। तो नाल ही बहुत बहुत धन्यवाद भरा दा, ठीक है, इन्ना प्यार देने लिए वीडियो देखने लिए तो कमेंट च सुजैशन करने लिए योजना गल, ठीक है जी। थैंक यू सो मच। हाँ जी ये साडा भरा है जी इरफान उल्ला, नाम थोड़ा जो मैं गलत बोलता है सॉरी मेरा भरा, ठीक है जी। तो यूट्यूब विच डाउनलोड का ऑप्शन ऑन करो, ठीक है जी। हाँ जी साढ़े वालों तो ही आना सारा कुछ, तो पर मैं समझ नहीं आ रही भी डाउनलोड कद नहीं हो रही, फिर भी मैं दोबारा फिर चैक कर लूँगा मेरा भरा, ठीक है जी। तो मैसेज करने लिए बहुत बहुत धन्यवाद। बाकी हूँ मैं कहना आप बस करिए, दो तीन सवाल बहुत आ, क्योंकि वीडियो बड़ी लंबी हो चली है ता करके ना, तो कोई चक्कर नहीं। आप एक निकी ट्रिक की थी, एक भी देखना ही है भी किमें लगता है ना, जो वधिया लगा है तो आप फिर नैक्सट वीडियो जो तो ज़्यादा करा घंट जहाँ कर लाएंगे कम, ठीक है जी। तो हो सकता नहीं तो स्पैशल एक वीडियो इदा दी बना देंगे आप, ठीक है जी। तो लास्ट में आह जिन्हें भी मेरे भावों के मैसेज आ मैंने लास्ट में आए मैं भाव लगा निका जी क्लिप एक होर, तो इन बहुत बहुत धन्यवाद मेरा भरा जो इन्ना प्यार करते थे इन्नी सपोर्ट कर रहे कहते खिंची जल कम। चलो करा लीए लोडिंग लोडिंग फिर करते हैं गलबात, लोडिंग हो चली है जी, लोडिंग लोडिंग डन करके फिर आप निकलते हैं, ठीक है जी।
ਉੱਥੇ ਦੀ ਲੈਸ਼ਿੰਗ ਕਰਾਉਣੀ ਹੈ, ਇਹਨੂੰ ਬੰਨਣਾ ਯਾਨੀ ਕਿ ਸਿਕਿਓਰ ਜਿਹਾ ਕਰਨਾ ਵਾ, ਅਤੇ ਉਹ ਕਰਕੇ ਅਤੇ ਉਦੋਂ ਜੇ ਸਿਕਿਓਰ ਹੋ ਗਿਆ ਨਾ ਉਦੋਂ ਬਾਅਦ ਫਿਰ ਆਪਾਂ ਇੱਥੋਂ ਨਿਕਲਦੇ ਹਾਂ। ਠੀਕ ਹੈ ਜੀ, ਹੋਪ ਸੋ ਵੈਲ ਵੀ ਜਲਦੀ ਜਲਦੀ ਹੋ ਜਾਵੇ ਵੀ ਆਪਣੀ ਨੋ ਐਂਟਰੀ ਨਾ ਪਵੇ। ਜੇ ਨੋ ਐਂਟਰੀ ਪੈ ਗਈ ਤਾਂ ਫਿਰ ਰੁਕਣਾ ਪੈਣਾ ਵਾ, ਫਿਰ ਆਪਾਂ ਰਾਤ ਨੂੰ ਨਿਕਲ ਸਕਦੇ ਹਾਂ ਇੱਥੋਂ। ਠੀਕ ਹੈ ਜੀ, ਚਲੋ ਦੇਖਦੇ ਹਾਂ ਕੀ ਬਣਦਾ ਵਾ, ਫਾਇਦਾ ਕਰੀ ਜਾਂਦੇ ਲੋਹੜੀ, ਉਹਨਾਂ ਟਾਈਮ ਬਹਿੰਦੇ ਗੱਡੀ ਦੇ ਵਿੱਚ। ਚਲੋ ਜੀ ਮਿਲਦੇ ਹਾਂ, ਫਿਰ ਕਰਦੇ ਹਾਂ ਗੱਲਬਾਤ, ਮੈਂ ਲੋਡਿੰਗ ਕਰਾ ਕੇ ਦੱਸਦਾ। ਓਕੇ, ਹਾਂਜੀ ਵੀਰਿਓ ਅਤੇ ਭਰਾਵੋ, ਦੇਖੋ ਬੜਾ ਘੈਂਟ ਬੜਾ ਘੈਂਟ ਉੱਧਰ। ਠੀਕ ਹੈ ਜੀ, ਲੋਡਿੰਗ ਹੋ ਗਈ ਹੈ ਜੀ ਡਨ, ਅਤੇ ਆਪਾਂ ਇੱਥੋਂ ਖਿੱਚਦੀ ਹੈ ਤਿਆਰੀ ਜਾਣ ਦੀ, ਆਪਾਂ ਇਹਦੀ ਲੈਸ਼ਿੰਗ ਵਗੈਰਾ ਕਰਾਉਣੀ ਆ ਹੁਣ। ਠੀਕ ਹੈ, ਅਤੇ ਆ ਜਾਓ, ਤੁਹਾਨੂੰ ਮੈਂ ਸਾਹਮਣੇ ਪਹਿਲਾਂ ਕੈਮਰਾ ਕਰ ਲਵਾਂ, ਮੈਂ ਗੱਡੀ ਚਲਾਉਣੀ ਹੈ ਅਤੇ ਨਾਲ ਦੀ ਨਾਲ ਤੇਰੇ ਨਾਲ ਗੱਲਾਂ ਕਰਦੇ ਹਾਂ। ਆ ਜਾਓ ਕਰੋ, ਹਾਂਜੀ ਅਤੇ ਮੈਂ ਕਹਿੰਦਾ ਸੀਗਾ ਵੀ ਲੋਡਿੰਗ ਹੋ ਗਈ ਆਪਣੀ ਡਨ, ਹੁਣ ਆਪਾਂ ਨਾ ਇੱਥੋਂ ਜਾਣਾ ਵਾ, ਇਹਦੀ ਲੈਸ਼ਿੰਗ ਵਗੈਰਾ ਕਰਾਉਣੀ ਆ ਹੁਣ ਮਾੜੀ ਜਿਹੀ, ਅਤੇ ਧਿਆਨ ਨਾਲ ਦੇਖ ਕੇ ਬੋਲਣੀ ਬਸ, ਕਹਿੰਦੇ ਆਪਾਂ ਰੋਡ 'ਤੇ ਪੱਕੇ ਪੱਕੇ। ਆਪਾਂ ਹੁਣ ਇਹਦੀ ਕਰਵਾ ਕੇ ਲੈਸ਼ਿੰਗ ਵਗੈਰਾ ਅਤੇ ਫਿਰ ਆਪਣੇ ਪੇਪਰ ਵਗੈਰਾ ਦੇਣਗੇ ਆਪਾਂ ਨੂੰ ਇਹ। ਠੀਕ ਹੈ ਜੀ, ਕਸਟਮ ਕਰਵਾਉਣਗੇ ਕੰਟੇਨਰ ਦਾ, ਕਸਟਮ ਮਤਲਬ ਤੁਹਾਨੂੰ ਮੈਂ ਦੱਸਿਆ ਵੀ ਆ ਪਹਿਲਾਂ ਵੀ, ਕਸਟਮ ਇੱਦਾਂ ਆਉਂਦਾ ਵੀ ਚੈੱਕ ਚੁੱਕ ਕਰਦੇ ਹੁੰਦੇ ਆ ਕੰਟੇਨਰ ਨੂੰ, ਹੈ ਨਾ, ਕਿਉਂਕਿ ਕੰਟੇਨਰ ਦਾ ਸਮਾਨ ਸਮੂਨ ਚੈੱਕ ਕਰਨਗੇ ਇਹਦੇ ਵਿੱਚ ਕੀ ਹੈਗਾ ਕੀ ਆ, ਹੈ ਨਾ, ਉਹਨੂੰ ਕਸਟਮ ਕਸਟਮ ਹੋਈ ਕਹਿ ਦਿੰਦੇ ਆ, ਅਤੇ ਕਸਟਮ ਕਰਵਾ ਕੇ ਬਾਅਦ ਵਿੱਚ ਆਪਾਂ ਹੈਗੇ ਹਾਂ ਜੀ ਫਰੀ, ਫਿਰ ਆਪਾਂ ਆਪਣਾ ਟਾਈਮ ਦੇਖਣਾ ਵੀ ਨੋ ਐਂਟਰੀ ਦਾ ਕੋਈ ਟਾਈਮ ਤਾਂ ਨਹੀਂ, ਹੈ ਨਾ, ਉਹ ਹਿਸਾਬ ਨਾਲ ਫਿਰ ਆਪਾਂ ਇੱਥੋਂ ਨਿਕਲ ਜਾਣਾ। ਠੀਕ ਹੈ ਜੀ, ਇੱਦੂਗਾ ਹੁਣ ਆਪਣਾ ਸਟੋਪ ਹੋਣਾ ਵਾ, ਜਾਣੀ ਕਿ ਇੱਥੋਂ ਸਾਰਾ ਨਿਬੇੜ ਕੇ ਸਾਰਾ ਕੁਝ ਖਤਮ ਕਰਕੇ, ਹੈ ਨਾ, ਫਿਰ ਆਪਣਾ ਸਟੋਪ ਆਉਂਦਾ ਵਾ ਖਾਲਦਕੋਟ ਦਾ। ਠੀਕ ਹੈ ਜੀ, ਖਾਲਦਕੋਟ ਜਾਣਾ ਵਾ, ਖਾਲਦਕੋਟ ਵੀ ਆਪਾਂ ਨੂੰ ਟਾਈਮ ਨਾਲ ਜਾਣਾ ਪੈਣਾ, ਉੱਥੇ ਵੀ ਇੱਦਾਂ ਵਾ ਵੀ ਰੱਬ ਤੁਹਾਡਾ ਕਰੇ ਭਲਾ। ਪਹਿਲਾਂ ਹੁਣ ਹੋਰ ਵੀ ਹੋਣੀ ਹੈ, ਇੱਕ ਤੋਂ ਤਿੰਨ ਵਾਲੀ ਵੀ ਹੋਣੀ ਹੈ। ਠੀਕ ਹੈ ਜੀ, ਅਤੇ ਹਜੇ ਟਾਈਮ ਸੁਬਹਾ ਦਾ ਵਾ, ਅਤੇ 11 ਵਜੇ ਆ। ਠੀਕ ਹੈ, ਅਤੇ ਫਿਰ ਆਪਾਂ ਨੂੰ 1 ਤੋਂ 3 ਵਜੇ ਨੂੰ ਐਂਟਰੀ ਪੈਣੀ ਆ, 1 ਤੋਂ 3 ਤੋਂ ਬਾਅਦ 11 ਵਜੇ ਜਾਣੀ ਕਿ 5:30 ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਪਹੁੰਚੇ ਰਹਿਣੀ ਆ। ਠੀਕ ਹੈ, 5:30 PM ਅਤੇ ਰਾਤ ਦੇ 11 ਵਜੇ ਤੱਕ ਫਿਰ ਨੂੰ ਐਂਟਰੀ ਫਿਰ ਖੁੱਲ੍ਹਣੀ ਆ, ਅਤੇ ਉਹ ਤੋਂ ਪਹਿਲਾਂ ਆਪਾਂ ਚਲੇ ਜਾਈਏ ਤਾਂ ਬਹੁਤ ਫਾਇਦੇ ਵਾਲੀ ਗੱਲ ਆ, ਆਪਣਾ ਫਿਰ ਕੰਮ ਨਿਬੜ ਜੂਗਾ ਨਾ, ਅਤੇ ਫਿਰ ਰਾਤ ਨੂੰ ਆਪਾਂ ਵਾਪਸ ਹੋ ਜਾਵਾਂਗੇ ਇੱਦਾਂ ਕਰਕੇ। ਅਤੇ ਆਹ ਆਪਾਂ ਹੁਣ ਹੈਗੇ ਹਾਂ ਜੀ ਇਹ ਸੇਫ ਜ਼ੋਨ ਦੇ ਵਿੱਚ, ਅਤੇ ਵਿਊ ਤੁਸੀਂ ਦੇਖ ਲਿਆ ਤਾਂ ਬਹੁਤ ਘੈਂਟ ਵਿਊ ਆ, ਬਹੁਤ ਵਧੀਆ ਬਣਾਇਆ ਵਾ, ਸਫਾਈ ਬਹੁਤ ਆ, ਹਰਿਆਲੀ ਜੀ ਬਹੁਤ ਇੱਥੇ, ਬਹੁਤ ਸੋਹਣਾ ਬਣਿਆ ਵਾ। ਇਹ ਪੈਂਦਾ ਵਾ ਜੀ ਸ਼ਹਿਰ ਦੇ ਵਿੱਚ, ਇਹ ਵੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੋਣਾ, ਇਹਨਾਂ ਨੂੰ ਨਹੀਂ ਪਤਾ ਲੱਗਿਆ ਮੇਰੇ ਭਰਾ ਨੂੰ, ਉਹਨਾਂ ਨੂੰ ਆਪਾਂ ਹੁਣ ਦੱਸਦਾ। ਰਸਤੇ ਵਿੱਚ ਆਉਣੇ ਆ ਹੋਟਲ ਆ ਸਾਹਮਣੇ ਆ ਗਏ ਬਸ ਨੇੜੇ, ਅਤੇ ਇੱਥੋਂ ਆਪਾਂ ਨਾਲ ਖਾਣ ਨੂੰ ਲੈ ਲਈਏ, ਹੈ ਨਾ। ਚਲੋ ਆ ਜਾਓ ਫਿਰ ਘਰਾਂ ਦਿਖਾਈਏ ਤੁਹਾਨੂੰ ਸੇਫ, ਬਣੇ ਰਹੋ ਵੀਡੀਓ ਦੇ ਨਾਲ ਨਾਲ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਨੂੰ ਵੀ ਦਬਾ ਦਿਓ। ਮੈਂ ਵੀ ਜਾਣੀ ਕਿ ਪ੍ਰੋਫੈਸ਼ਨਲ ਜਿਹਾ ਬੋਲਣਾ ਸਿੱਖ ਲੈਣਾ, ਜਿਵੇਂ ਉਹ ਕਹਿੰਦੇ ਹੁੰਦੇ ਬੈਲ ਆਈਕਨ ਨੂੰ ਦਬਾਓ, ਹੈ ਨਾ, ਅਤੇ
चैनल में सबसक्राइब करो वो चीज़ भी आप सीखनी है हौली सैकटे फिर मैं भी बोलिया करना वो सारे भाव बार बार कही जाया करना लाइक करो कमेंट करो शेयर करो लाइक करो कमेंट करो शेयर करो सबसक्राइब करो हाँ भाई हाँ जी तो आप खड़ गए जी पाली खड़े हैं जी सारे होटल सुपर मार्केट के नाल ही भाई होटल और आप कुछ ना कुछ खा पी लीए तो फिर करते हैं गलबात ठीक है जी मिलते हैं फिर ओके ਗੱਡੀ ਆਪਾਂ ਲਾਤੀ ਆ ਜੀ ਉਹ ਤੁਸੀਂ ਦੇਖ ਸਕਦੇ ਹੋ ਮਾਰੂਗਾ ਮਾਰੂਗਾ ਸਾਰੇ ਆ ਸਾਹਮਣੇ ਹੋਟਲ ਅਤੇ ਆਪਾਂ ਲੈਣਾ ਵਾ ਕੁਛ ਖਾਣੇ ਵਾ ਪਰੌਂਠੇ ਪਰੂਠੇ ਵਗੈਰਾ ਲੈਂਦੇ ਹਾਂ ਇੱਧਰੋਂ ਲੈਂਦੇ ਹਾਂ खाना पीना लिया जी आपने अगे पिछे देख के दोनों पास ग ये जी आप लिया दो परौंठे ये आप सब्जी रात लिया जो थोड़ा दसिया ही वो आप ये खा रहे हैं ठीक है जी चलो फिर मिलते हैं आज फिर ਗੱਡੀ ਲਾਤੀ ਆ ਜੀ ਤੇ ਕਹਿੰਦੇ ਗੇਟ ਖੋਲ ਦੋ ਗੇਟ ਖੋਲਨੇ ਗੇਟ ਅਸੀਂ ਹੈਗੇ ਕੱਲ ਜਿਸ ਕੇ ਗਾੜੀ ਉਸੀ ਕੋ ਪਤਾ ਰਹਤਾ ਨੇ ਬਰਾਬਰ ਵੀਡੀਓ ਬਣਾਓ ਫਿਰ आपका ये वीडियो मैं यूट्यूब पे डालेगा सही है सही है सही लेके चलो लेके चलो
हाँ जी वीरियो तो भरावो गड्डी हो गई है जी लोड। हाँ जी हाँ जी कंटेनर डैशिंग वगैरह करता इन्होंने अंदर जो कार कर कराया दिखा दिए सो कि डैशिंग कर दिया आ चीज़ा ला के लिया सिक्योर करता मतलब भी हाँ ये अगे पिछे नहीं होगा ठीक है जी लाइए जिते मर्जी गेट लाइए बाबे हाँ जी बाबे गड्डी साड़ी निकल चली। हाँ जी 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 तो आप हूँ इतों है जी जाना उन्होंने वो जाने की लैशिंग जी वो नहीं की भाई जमें पहला मार देंगे स्ट्रिपा जी कह लें आप होंगे है ना हम आप इतों जाना वा कस्टम करवा कस्टम करवा के फिर आप है जी फ्री फिर आप कोई चक्कर नहीं ठीक है जी तो कहते लो नज़ारे तो जाओ फिर जाने की टाइम देखना आप टाइम के हिसाब से जाना वा रोड जो अपने लिए खुला वा है ना तो फिर ही आप जाना वा रोटी पानी आप खा लिया वा सारा कुछ ओके आ मालक की मेहर आ तो लीए रब का ना तो चलीए फिर है ना करते फिर तुरे जाते गल है ना आज कस्टम अपना जी हो गया वा क्लीयर हो गया अपना सारा कुछ तो हम आप इतों निकलना टाइम हो जाए नो एंट्री का ही 12 बजे आई 12 एक बज चलिया जाने की एक बजे नो एंट्री पहले पहले आप निकलना वा ठीक है जी तो उन्होंने सील वगैरह लाती सी वो मैं वीडियो बनाई नहीं क्योंकि मैंने थोड़ी काली सी लेट ना हो जी आप मेरे मुझे लैन लगी है तो आप बाहर निकल गए तो चल गए मैं ऑटोमेटिक काम ने विड़िए खल्द पुट पहुँचिए तो आ कंटेनर आप खालदपोर्ट जाके डिपोजिट करना वा ठीक है जी जो अपने पिछे है जोड़ा आप चक्या ये जबरली पोर्ट तो जबरली पीपी वर्ल्ड का व्डा सारा पोर्ट है जबरली ठीक है जी ठीक है जी उतो चक्या खालदपोर्ट शारजे का पोर्ट है इतने आप डिपोजिट करना वा तो लोड कराया आप सेफ भी उन्होंने ठीक है जी तो हम चलते हैं मास्क ला लीए मूँह से जे उ अपना माड़ा मोटा उतरना पाया तो मास्क मूँह तो चाहिए जरूरी है चलो फिर आ जाओ प्रणाम जी हाँ देखते रहो कि मेरे लिए झटना इतने ठीक है इतने रख लें फिर कैमरा अभी गल तुम करो हाँ तो असी तो दे करो हाँ तो असी तो किरत करेगा मंग के नी खावेगा लोड़वंदा वास्ते लंगर लावेगा पावे कितों औखा सौखा सारू खालसा शेरा वांगू जिंदगी गुजारू खालसा शेरा वांगू जिंदगी गुजारू खालसा शेरा उठ जरा ते फिर ओही जलवा ਸੇ ਦੇ ਪਿਓ ਦੀ ਨੀ।
ਸਾਡੀ ਪੈਲੀ ਚ ਬਗਾਨਾ ਪੈਰ ਪੈ ਗਿਆ ਦਿੱਲੀਏ ਨੀ ਅਸੀਂ ਵੱਟਾਂਗੇ ਖੇਤਾਂ ਚ ਬਗਾਨਾ ਕੋਈ ਪੈ ਗਿਆ ਦਿੱਲੀਏ ਨੀ ਅਸੀਂ ਵੱਟਾਂਗੇ ਸੋ ਇਸ ਵੇਲੇ ਜਿਹੜਾ ਤੀਸਰਾ ਬਿੱਲ ਵੀ ਰਾਜ ਸਭਾ ਦੇ ਵਿੱਚ ਪਾਸ ਹੋ ਚੁੱਕਾ ਰਾਸ਼ਟਰਪਤੀ ਦੀ ਮਨਜ਼ੂਰੀ ਲਈ ਇਸ ਬਿੱਲ ਨੂੰ ਜਿਹੜਾ ਹੁਣ ਭੇਜਿਆ ਜਾਵੇਗਾ ਵਿਰੋਧੀ ਧਿਰਾਂ ਦੀ ਗੈਰ ਹਾਜ਼ਰੀ ਵਿੱਚ ਹੀ ਕਿਸਾਨਾਂ ਦੇ ਇਸ ਬਿੱਲ ਨੂੰ ਫਿਰ ਪਾਸ ਕੀਤਾ ਤੇਰੀਆਂ ਕਦਾਤੇ ਦੇ ਨਾ ਹੋਣ ਨੀ ਤਾਂ ਕਾਲੀਆਂ ਪੰਜਾਲੀ ਵਾਲੇ ਹੱਥਾਂ ਚ ਨਾ ਆਉਣ ਸੰਤਾਲੀਆਂ ਜੇ ਸਾਡੀ ਪੈਲੀ ਚ ਬਗਾਨਾ ਪੈਰ ਪੈ ਗਿਆ ਦਿੱਲੀਏ ਨੀ ਅਸੀਂ ਵੱਟਾਂਗੇ ਖੇਤਾਂ ਚ ਬਗਾਨਾ ਕੋਈ ਪੈ ਗਿਆ ਦਿੱਲੀਏ ਨੀ ਅਸੀਂ ਵੱਟਾਂਗੇ ਹਾਂਜੀ ਬਾਬਿਓ ਤੇ ਆਪਾਂ ਗਏ ਹਾਂ ਜੀ ਪਹੁੰਚ ਆਪਾਂ ਪਹੁੰਚ ਗਏ ਹਾਂ ਖਲਦਕੋਟ ਜਿੱਥੇ ਆਪਾਂ ਬਣਾਉਣਾ ਵਾ ਗੇਟ ਪਾਸ ਮੈਂ ਤੁਹਾਨੂੰ ਬਾਹਰੋਂ ਜੇ ਦਿਖਾ ਦਿੰਦਾ ਕੈਮਰਾ ਹਾਂਜੀ ਉਹ ਜਿਹਾ ਕੰਟੇਨਰ ਵਗੈਰਾ ਪਏ ਆ ਇੱਥੋਂ ਬਣਦਾ ਜੀ ਗੇਟ ਪਾਸ ਇਹਦੇ ਵਿੱਚੋਂ ਠੀਕ ਹੈ ਜੀ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਵੀ ਆਪਾਂ ਵਾਪਸੀ ਨੂੰ ਚਾਲੇ ਪਾ ਲਏ ਆ ਜੀ ਆਪਾਂ ਵਾਪਸ ਜਾ ਰਹੇ ਹਾਂ ਜੱਬਲੜੀ ਨੂੰ ਠੀਕ ਹੈ ਜੀ ਸ਼ਾਮ ਦਾ ਟਾਈਮ ਹੋ ਗਿਆ ਤੁਸੀਂ ਦੇਖ ਹੀ ਸਕਦੇ ਹਾਂ ਸੂਰਜ ਛਿਪਣ ਲੱਗ ਗਿਆ ਅਤੇ ਕੰਟੇਨਰ ਆਪਾਂ ਲਵਾਤਾ ਜੀ ਠੀਕ ਹੈ ਜੀ ਹੁਣ ਆਪਾਂ ਪਹਿਲਾਂ ਜਾਣਾ ਵਾ ਡੀਜ਼ਲ ਪਾਉਣਾ ਡੀਜ਼ਲ ਪਵਾ ਕੇ ਅਤੇ ਫਿਰ ਜਾਵਾਂਗੇ ਜੱਬਲੜੀ ਪੈਟਰੋਲ ਪੰਪ 'ਤੇ ਇਹ ਆਪਣਾ ਹੈਗਾ ਵਾ ਜੀ ਅਲਫਾਰਸਲਾ ਦਾ ਯਾਰਡ ਜਿੱਥੋਂ ਕਿ ਆਪਾਂ ਪਾਉਂਦੇ ਹਾਂ ਤੇਲ ਉੱਥੇ ਆਪਾਂ ਆ ਗਏ ਹਾਂ ਠੀਕ ਹੈ ਜੀ ਇੱਥੋਂ ਹੁਣ ਆਪਾਂ ਪਾਉਣਾ ਵਾ ਜੀ ਤੇਲ ਤੇਲ ਪਵਾ ਕੇ ਅਤੇ ਸਿੱਧਾ ਜਾਣਾ ਆਪਾਂ ਪੋਰਟ 'ਤੇ ਪੋਰਟ 'ਤੇ ਫਿਰ ਆਪਣਾ ਇਹ ਟ੍ਰਿਪ ਤਾਂ ਬਹਿ ਗਿਆ ਤੁਹਾਨੂੰ ਮੈਂ ਦੱਸਤਾ ਸੀਗਾ ਜਿਵੇਂ ਕਿਉਂਕਿ ਤੁਸੀਂ ਦੇਖ ਸਕਦੇ ਹਾਂ ਉਹਦੇ ਆਪਣਾ ਟਰਾਲਾ ਖਾਲੀ ਹੈ ਪਿੱਛੇ ਠੀਕ ਹੈ ਜੀ ਅਤੇ ਹੁਣ ਆਪਾਂ ਜਾਣਾ ਵਾ ਪੋਰਟ 'ਤੇ ਠੀਕ ਹੈ ਜੀ ਤਿੰਨ ਨੰਬਰ ਪਾਰਕਿੰਗ 'ਚ ਥੋੜ੍ਹਾ ਜਿਹਾ ਖੜਾਂਗੇ ਕੁਛ ਨਾ ਕੁਛ ਖਾ ਪੀ ਲਵਾਂਗੇ ਅਤੇ ਅੰਦਰ ਦਾ ਕੰਮ ਆ ਰਾਤ ਨੂੰ ਦੋ ਤਿੰਨ ਘੰਟੇ ਮੈਂ ਕੱਢਣੇ ਆ ਹੋਰ ਉਹ ਅੰਦਰ ਅੰਦਰ ਹੀ ਲਾਉਣੇ ਆ ਠੀਕ ਹੈ ਜੀ ਅਤੇ ਫਿਰ ਉਹ ਸ਼ਾਇਦ ਰਾਤ ਨੂੰ ਕੱਲ੍ਹ ਨੂੰ ਲੋਡ ਹੋਣਗੇ ਅਤੇ ਕੱਲ੍ਹ ਨੂੰ ਡਿਪੋਜ਼ਿਟ ਕਰਾਂਗੇ ਹੈ ਨਾ ਅੱਜ ਰਾਤ ਨੂੰ ਕੱਢਣੇ ਆ ਇੱਦਾਂ ਹੁੰਦਾ ਕੰਮ ਅਤੇ ਤੂੰ ਪਵਾ ਲਈਏ ਆਪਾਂ ਅਤੇ ਫਿਰ ਕਰਦੇ ਗੱਲ ਹਾਂਜੀ ਬਾਬਿਓ ਵਗੈਰਾ ਫਿਲਅਪ ਕਰ ਲਿਆ ਵਾ ਜੀ ਹੁਣ ਆਪਾਂ ਤਰੀਏ ਇੱਥੋਂ ਚੱਲੀਏ ਕੋਲ ਸ਼ਾਮ ਹੋ ਗਈ ਆ ਅਤੇ ਹਨੇਰਾ ਹੋ ਚੱਲਿਆ ਜੀ ਨਿਕਲ ਗਿਆ ਹੁਣ ਆਪਾਂ ਅਤੇ ਰਾਤ ਆਪਾਂ ਲੱਗਣੀ ਅੱਜ ਪੋਰਟ 'ਤੇ ਵੀ ਕੰਮ ਹੈਗਾ ਕਾਫੀ ਸ਼ਾਦੀ ਠੀਕ ਹੈ ਜੀ ਲਾਈਟਾਂ ਵਗੈਰਾ ਆਪਾਂ ਚਲਾ ਲਈਆਂ ਗੱਡੀ ਦੀਆਂ ਓਕੇ ਏਅਰਪੋਰਟ ਚਲੋ ਜੀ ਕਰਾਂ ਆ ਜੀ ਫਿਰ ਤੁਹਾਨੂੰ ਲੈ ਚੜ ਕੇ ਕਰਾਂ ਜੱਬਰ ਵਾਲੀ ਲੈ ਚੜ ਗਿਆ ਉਹਨੂੰ ਵਾਪਸ ਰਾਤ ਦਾ ਲਿਆਂਦਾ ਤੁਹਾਨੂੰ ਇੱਧਰ ਨੂੰ ਕਰਾਂ ਗੇੜੀ ਛੇੜੀ ਬਣਾਉਣਾ ਨਾ ਹੁਣ ਆਪਾਂ ਚੱਲ ਗਏ ਵਾਪਸ ਨੂੰ ਬਹੁਤ ਟਾਈਮ ਹੋ ਗਿਆ Thank you.
ਜੀ ਹਾਂਜੀ ਆਪਾਂ ਆ ਗਏ ਜੀ ਪਾਰਕਿੰਗ ਦੇ ਵਿੱਚ ਪਾਰਕਿੰਗ 'ਚ ਪਹੁੰਚ ਚੁੱਕੇ ਹਾਂ ਜੀ ਆਪਾਂ ਕਾਫੀ ਲੰਮਾ ਸਫ਼ਰ ਸੀਗਾ ਰਾਤ ਨੂੰ ਹੀ ਤੁਰੇ ਸੀ ਅਤੇ ਰਾਤ ਨੂੰ ਵਾਪਸ ਪਹੁੰਚੇ ਹਾਂ ਠੀਕ ਆ ਜੀ ਅਤੇ ਹੁਣ ਬਲੌਗ ਆਪਾਂ ਇੱਥੇ ਕਰਾਂਗੇ ਜੀ ਖਤਮ ਅਤੇ ਹੋਪ ਸਾਰੇ ਭਰਾਵਾਂ ਨੂੰ ਲੱਗਿਆ ਆਪਣਾ ਵਧੀਆ ਜੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਰ ਦਿਓ ਜੀ ਸਬਸਕ੍ਰਾਈਬ ਵਾਲਾ ਬਟਨ ਐਂ ਕਰਕੇ ਨੱਪ ਦਿਓ ਠੀਕ ਹੈ ਜੀ ਅਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ ਠੀਕ ਹੈ ਜਲਦੀ ਮਿਲਾਂਗੇ ਅਤੇ ਹੁਣ ਮੈਂ ਕੰਮ ਕਰਨਾ ਅੱਗੇ ਅੰਦਰ ਹਜੇ ਹੋਰ ਵੀ ਮੇਰਾ ਕੰਮ ਪਿਆ ਵਾ ਪਰ ਮੈਂ ਵੀਡੀਓ ਇੱਥੇ ਬੰਦ ਕਰ ਦੇਣੀ ਆ ਅੰਦਰ ਆਪਾਂ 2-3 ਘੰਟੇ ਨਾਲ ਕੱਢਣੇ ਆ ਰਾਤ ਨੂੰ ਰਾਤ ਲੱਗਣੀ ਜਾਣੀ ਕਹਿੰਦਾ ਮਤਲਬ ਆਪਣੀ ਅਤੇ ਕੰਮ ਕਾਫੀ ਪਿਆ ਵਾ ਅਤੇ ਉਹ ਵੀ ਉਹਦਾ ਸ਼ਾਇਦ ਮੈਂ ਬਲੌਗ ਨਾ ਬਣਾਵਾਂ ਨੈਕਸਟ ਬਲੌਗ ਆਪਾਂ ਕੋਈ ਹੋਰ ਲੈ ਕੇ ਆਵਾਂਗੇ ਜਲਦ ਹੀ ਠੀਕ ਹੈ ਜੀ ਅਤੇ ਇੱਦਾਂ ਹੀ ਪਿਆਰ ਦਿੰਦੇ ਰਹੋ ਸਪੋਰਟ ਕਰਦੇ ਰਹੋ ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਠੀਕ ਹੈ ਜੀ ਮਿਲਦੇ ਹਾਂ ਫਿਰ ਜੀ ਸਤਿ ਸ਼੍ਰੀ ਅਕਾਲ।